Students, in this session, I will explain about the chloroplasts and the chlorophyll, the pigment with the help of which the green plants are able to produce C6H12O6 and oxygen is released. So, plants absorb light with the help of a pigment called plastids. What is pigment? Anything that absorbs light is called a pigment. Like human beings have melanin pigment, right? Which gives a dark color to the skin. Now people living near the equator, they have more melanin because they are exposed to more sunlight. More pigment means kyon banta hai pigment, so that they can be protected from the sunlight. Theek hai, jive skin da cancer hai, basal cell carcinoma, ede to bachan de layi. But that pigment, it cannot absorb light. Matlab oh agge light nu absorb karke apa photosynthesis nahi kar sakde. Just I mean to say is that pigment kinu kehne, anything that absorbs light. So in the plants, the pigment which absorbs the light is called plastid. The plants hai jede light nu absorb karke agge photosynthesis karan di kshamta rakhte han. Ta jede plastids hai bete, pehla jado bande hai udo inna nu kehnde hai proplastids. उस तो बाद जो तो मैच्योर हो जाते हैं, ठीक है, तो इस तो प्रोप्लास्टिड्स तो डिफरेंट तरह के प्लास्टिड्स है जिहड़े बनते हैं. तो प्लास्टिड्स आप इत्थे छोटा जिहा मैं तुहानू तीन तरह नाल थोड़ा जिहा एक्सप्लेन कर दिंदी हां. सब तो पहला जो ग्रीन कलर का प्लास्टिड हुंदा है, ठीक है, ये मैक्सिमम फोटोसिंथसिस करता है. मैक्सिमम फोटोसिंथसिस इहनू कहिंदे आ क्लोरोप्लास्ट. If multicolored plastids are formed, example jive petals pattiyan de vich, we call it as chromoplast. Te agar white color da plastid hove jo starch store karda hai jive ki aloo de vich, unna nu kehnde hai leucoplast. And we leave these two, chromoplast and leucoplast. In this chapter, we are going to discuss in detail about the chloroplast, which is green in color. The maximum photosynthesis is karda. So, chloroplast apa keh sakde hain, are the green plastids which function as the site of photosynthesis in photoautotrophs, means plants de vich. And leaves have the maximum number of chloroplasts. Jehda bete chloroplast hai, ede vich agge kai tarah de pigments paye hunde hai. Chlorophyll A, it is bluish green in color. Chlorophyll B, olive green in color. Xanthophylls, they are yellow colored. Phycoerythrin, red colored. Phycocyanin, blue colored. So these are the different pigments which are present in the chloroplast. Now, if I ask you, where does photosynthesis takes place? You would answer green leaves, or you will say in the chloroplast from your previous knowledge. But now I'm going to divide it into two processes and explain in detail. कि लीफ च अगे कित्थे क्लोरोप्लास्ट अगे कित्थे किदां दा स्ट्रक्चर है किवें ये सारा प्रोसैस है जिहड़ा ओह हुंदा है. तां बेटे आपां ये मानदे हैं कि जिहड़ा हैगे है लीव्स है दे हैव द मैक्सिमम नंबर ऑफ क्लोरोप्लास्ट, राइट. एंड आपां ये मान के चलदे हैं कि जिहड़े लीव्स है ओह फोटोसिंथेसिस करदे हैं. But have you heard of
टाइनोस्पोरा एंड ट्रैपा, दो प्लांट्स है टाइनोस्पोरा एंड ट्रैपा। इन्हां दे विच जिहड़ी फोटोसिंथेसिस है बेटे इट टेक्स प्लेस इन द रूट्स। ये नहीं कि सारे आप कह दें सारे पौद्या दे विच लीव्स ही फोटोसिंथेसिस करते हैं, कुछ पौद्या दे विच आपां स्टैम करते हैं जो तो आप मोरफोलॉजी करते हैं। तो यह दो प्लांट्स है टाइनोस्पोरा ते ट्रैपा, इन्हां दे विच जिहड़ी फोटोसिंथेसिस है रूट्स दे विच हुंदी है। दे हैव असिमिलेटरी रूट्स, ये रूट्स सॉयल तो बाहर आउंदियां हैं, बाहर वल वधदियां हैं, जमीन तो उपर नूं आउंदियां हैं ते फोटोसिंथेसिस का प्रोसैस करदियां। फिर बेटे अपंशिया तुसी आपां करते हैं कैक्टस दे विच करते हैं कि जिहड़ा स्टैम है दैट इज मॉडिफाइड टू परफॉर्म द फोटोसिंथेसिस। तो कुछ प्लांट्स दे विच कुछ हर्ब्स है जिन्हां दे विच स्टैम्स ग्रीन हुंदे है, तो उदो बाद जो प्लांट वड्डा हो जाता उदो होर कलर दे हो जाते हैं, बट जिहड़े ग्रीन स्टैम्स है दे कैन ऑलसो परफॉर्म फोटोसिंथेसिस। फिर बेटे जिहड़ा है इनसाइड द लीव्स, हुण जे आपां लीव दा स्ट्रक्चर है बेटे मैं बनाया, आ अपर एपीडर्मिस है ठीक है, आ उपर क्यूटिकल है जिहड़ी वैक्सी लेयर हुंदी है आपां कहने हैं क्यूटिकल, उस तो बाद है अपर एपीडर्मिस, नीचे है लोअर एपीडर्मिस, अपने कोल मीजोफिल सैल्स है राइट, दैन वी हैव द वस्कुलर बंडल जाइलम फ्लोएम। आ जिहड़ा लोअर एपीडर्मिस है ते मैं एक स्टोमैटा दिखाया है ठीक है, स्टोमैटा आर द पोर्स फ्रॉम विच द एक्सचेंज ऑफ गैसेस टेक्स प्लेस एंड द स्टोमैटा दे आर गार्डेड बाय द गार्ड सैल्स, गार्ड सैल्स ओपनिंग ते क्लोजिंग स्टोमैटा दी कंट्रोल करते हैं ठीक है। ते स्टोमैटा दे हैव इट्स अ स्पेस दैट हेल्प इन द एक्सचेंज ऑफ गैसेस। हुण बेटे जो भी इंसीडेंट लाइट, इंसीडेंट लाइट मीनस जो पत्ते ते पै रही है ठीक है, उदू बाद उदे विच क्लोरोप्लास्ट पए है ते ओ जिहड़े क्लोरोप्लास्ट है ओनू अबजॉर्ब करनगे। ते जे आपां देखिए भी लीफ दे अंदर जिहड़े मीजोफिल सैल्स है ना बेटे इहदे विच मैक्सिमम क्लोरोप्लास्ट है जिहड़े पए है, क्लोरोप्लास्ट अकर मोस्टली इन द मीजोफिल सैल्स, मीजोफिल सैल्स दियां जिहड़ियां वॉल्स है पासे ते वॉल्स ते पए है ठीक है, मीजोफिल सैल आ इहदियां वॉल्स है, वॉल्स ते पए है ताकि मैक्सिमम लाइट इहदे उपर पै सके ठीक है, ताकि मैक्सिमम इंसीडेंट लाइट पै सके। तां क्लोरोप्लास्ट है जिहड़े ओ लीफ दे अंदर काहदे विच पए है, मैक्सिमम मीजोफिल सैल दियां वॉल्स दे विच ठीक है। तो एक मीजोफिल सैल 30-40 क्लोरोप्लास्ट पए हुंदे। तो जिहड़ा ग्रीन कलर हुंदा क्लोरोप्लास्ट दा जां पत्ते दा दैट इज ड्यू टू द प्रेजेंस ऑफ अ ग्रीन पिगमेंट कॉल्ड द क्लोरोफिल एंड लाइट एनर्जी अब्जॉर्ब्ड बाय द क्लोरोफिल ठीक है हेल्प्स इन द सिंथेसिस ऑफ ऑर्गेनिक मॉलिक्यूल्स। मतलब ऑर्गेनिक मॉलिक्यूल मतलब ग्लूकोज, क्लोरोफिल दी हेल्प नाल ही ग्लूकोज है जिहड़ा बनता है। कार्बन डाइऑक्साइड स्टोमैटा दे थ्रू अंदर आउंदी है ते ऑक्सीजन स्टोमैटा दे थ्रू जिहड़ा है वो एग्जिट हुंदी है, वो रिलीज हो जाती है। तो बेटे फिर अगर सनलाइट नूं ज़्यादा ट्रैप करना है जां ज़्यादा अबजॉर्ब करना है ठीक है, तो जिहड़ा प्लांट्स है वो आपदे आप नूं ना आपदे लीव्स नूं ना अरेंज कर लेंदे है अकॉर्डिंग टू द जिद्दां दी सनलाइट होवे जिवें जिस पोजिशन द जिहड़े क्लोरोप्लास्ट है मीजोफिल सैल दे अंदर पए है दे अलाइन देमसेल्फ इन वर्टिकल पोजिशंस अलोंग द लेटरल वॉल्स, जिहड़ियां वॉल्स है इन्हां दे वर्टिकल पोजिशन ते आपदे आप नूं अलाइन कर लेंदे है ठीक है, तां कि जिहड़ी है इंसीडेंट लाइट है वो उत्ते पै सके। ते उस तो बाद बेटे जिहड़ा है आपदी पोजिशन ये चेंज भी कर सकते है किस तरह की लाइट पै रही है। फिर बेटे आपां देखते हैं भी जो जो मान लो 12
ਦੁਪਹਿਰ ਦੇ 12 ਵਜਦੇ ਆ, 12 ਤੋਂ 3 ਵਜੇ ਤੱਕ ਸਨਲਾਈਟ ਮੈਕਸਿਮਮ ਹੁੰਦੀ ਹੈ, ਠੀਕ ਹੈ। ਤਾਂ ਜਿਹੜੇ ਸਫੈਦੇ ਦੇ ਪੱਤੇ ਹੁੰਦੇ ਆ ਨਾ, ਉਹ ਵੈਸੇ ਤਾਂ ਐਂ ਹੁੰਦੇ ਆ, ਫਿਰ ਉਹ ਐਂ ਹੋ ਜਾਂਦੇ ਆ, ਨੀਚੇ ਨੂੰ ਨੀਚੇ ਵੱਲ ਝੁੱਕ ਜਾਂਦੇ ਆ, ਨੀਚੇ ਵੱਲ ਝੁੱਕ ਜਾਂਦੇ ਆ, ਠੀਕ ਹੈ। ਸਫੈਦਾ ਆਪਾਂ ਅਕਸਰ ਦੇਖਦੇ ਹਾਂ, ਠੀਕ ਹੈ, ਕਿਉਂਕਿ ਸਨ ਉੱਪਰ ਚਲਾ ਜਾਂਦਾ, ਸਨ ਦੀਆਂ ਜਿਹੜੀਆਂ ਰੇਜ਼ ਆ ਵਰਟੀਕਲੀ ਪੈ ਰਹੀਆਂ ਹੁੰਦੀਆਂ, ਤਾਂ ਪੱਤਾ ਵੀ ਨੀਚੇ ਨੂੰ ਝੁੱਕ ਜਾਂਦਾ। ਟੂ ਅਵੋਇਡ ਲੋਸ ਆਫ ਟਰਾਂਸਪੀਰੇਸ਼ਨ, ਤਾਂ ਕਿ ਜ਼ਿਆਦਾ ਟਰਾਂਸਪੀਰੇਸ਼ਨ ਨਾ ਹੋਵੇ। ਤਾਂ ਕਲੋਰੋਪਲਾਸਟ ਵੀ ਆਪਦੇ ਆਪ ਨੂੰ ਐਡਜਸਟ ਕਰ ਲੈਂਦੇ ਆ, ਅਤੇ ਜਿਹੜਾ ਲੀਫ ਹੈ ਆਪਾਂ ਕਹਿ ਸਕਦੇ ਹਾਂ, ਉਹ ਵੀ ਆਪਦੇ ਆਪ ਨੂੰ ਐਡਜਸਟ ਕਰ ਲੈਂਦੇ, ਰਾਈਟ। ਨੈਕਸਟ ਸਟੂਡੈਂਟਸ, ਵੀ ਹੈਵ ਟੂ ਟਾਕ ਅਬਾਊਟ ਦੀ ਸਟਰਕਚਰ ਆਫ ਦੀ ਕਲੋਰੋਪਲਾਸਟ। ਕਲੋਰੋਪਲਾਸਟ ਵੀ ਹੈਵ ਆਲਰੇਡੀ ਡਨ, ਦੇ ਆਰ ਦੀ ਸਾਈਟ ਆਫ ਫੋਟੋਸਿੰਥੇਸਿਸ ਐਂਡ ਦੇ ਆਰ ਸੈਮੀ ਆਟੋਨੋਮਸ ਔਰਗਨਲੀਸ। ਮਾਈਟੋਕੋਂਡਰੀਆ ਅਤੇ ਕਲੋਰੋਪਲਾਸਟ ਨੂੰ ਆਪਾਂ ਕਹਿੰਦੇ ਹਾਂ ਸੈਮੀ ਆਟੋਨੋਮਸ ਔਰਗਨਲੀਸ, ਬਿਕੋਜ਼ ਦੇ ਹੈਵ ਦੇਅਰ ਓਨ DNA, ਰਾਈਟ। ਦ ਗ੍ਰੀਨ ਕਲਰ ਆਫ ਦਾ ਲੀਫ ਹੁੰਦਾ ਹੈ ਨਾ, ਬਿਕੋਜ਼ ਇਹ ਲਾਈਟ ਨੂੰ ਰਿਫਲੈਕਟ ਕਰ ਰਿਹਾ, ਠੀਕ ਹੈ, ਦੈਟ ਇਜ਼ ਵਾਈ ਇਟ ਇਜ਼ ਅਪੀਅਰਿੰਗ ਗ੍ਰੀਨ ਇਨ ਕਲਰ। ਇਹ ਗ੍ਰੀਨ ਲਾਈਟ ਨੂੰ ਰਿਫਲੈਕਟ ਕਰ ਰਿਹਾ, ਤਾਂ ਇਟ ਇਜ਼ ਅਪੀਅਰਿੰਗ ਗ੍ਰੀਨ, ਰਾਈਟ। ਤਾਂ ਬੇਟਾ ਜਿਹੜਾ ਹੁੰਦਾ ਆਪਣਾ ਕਲੋਰੋਪਲਾਸਟ ਹੈ, ਇਹਦੀ ਆਊਟਰ ਲੇਅਰ ਹੁੰਦੀ ਹੈ, ਠੀਕ ਹੈ, ਪਿੰਕ ਕਲਰ 'ਚ ਦਿਖਾਈ ਹੈ, ਫਿਰ ਆ ਬਲੂ ਕਲਰ 'ਚ ਦਿਖਾਈ ਹੈ, ਇਹ ਇਨਰ ਮੈਂਬਰੇਨ ਹੈ। ਆਊਟਰ ਮੈਂਬਰੇਨ ਅਤੇ ਇਨਰ ਮੈਂਬਰੇਨ ਨੂੰ ਆਪਾਂ ਕਹਿੰਦੇ ਹਾਂ ਐਨਵਲਪ, ਦੋਨੋਂ ਮੈਂਬਰੇਨਸ ਦੇ ਵਿਚਾਲੇ ਫਲੂਇਡ ਭਰਿਆ ਹੈ, ਇਹਨੂੰ ਕਹਿੰਦੇ ਆਪਾਂ ਪੈਰੀ ਕਲੋਰੋਪਲਾਸਟੀਡੀਅਲ ਸਪੇਸ। ਫਿਰ ਬੇਟੇ ਸਟਾਰਚ ਦੇ ਕੁਛ ਗ੍ਰੈਨਿਊਲਸ ਪਏ ਹੁੰਦੇ ਹੈ। ਉਸ ਤੋਂ ਬਾਅਦ ਜਿਵੇਂ ਬੇਟੇ ਇੱਕ ਸਿੱਕੇ ਦੇ ਉੱਪਰ ਸਿੱਕਾ ਪਿਆ ਹੁੰਦਾ, ਇਸ ਤਰ੍ਹਾਂ ਦੇ ਅਰੇਂਜਮੈਂਟ ਹੁੰਦਾ, ਠੀਕ ਹੈ, ਉਹਨੂੰ ਕਹਿੰਦੇ ਆਪਾਂ ਥੈਲਾਕੋਇਡ। ਅਤੇ ਜਦੋਂ ਇੱਕ ਸਿੱਕੇ ਨੂੰ ਤਾਂ ਆਪਾਂ ਕਹਾਂਗੇ ਥੈਲਾਕੋਇਡ ਆਇਆ ਮੰਨੋ, ਅਤੇ ਜਦੋਂ ਆਪਾਂ ਸਿੱਕਿਆਂ ਦਾ ਢੇਰ ਲਾਤਾ, ਉਸ ਢੇਰ ਨੂੰ ਕਹਿੰਦੇ ਆ ਗ੍ਰੈਨਾ, ਠੀਕ ਹੈ, ਅਤੇ ਕਾਫੀ ਸਾਰੇ ਹੈ ਤਾਂ ਉਹਨਾਂ ਨੂੰ ਗ੍ਰੈਨਮ। ਅਤੇ ਜਿਹੜੇ ਦੋ ਗ੍ਰੈਨਾ ਉਹਨਾਂ ਨੂੰ ਜੁਆਇਨ ਕਰਦੀਆਂ ਜਿਹੜੀਆਂ ਟਿਊਬ ਲਾਈਕ ਸਟਰਕਚਰਸ, ਦੇ ਆਰ ਕਾਲਡ ਐਸ ਦਾ ਸਟਰੋਮਾ ਲੈਮਿਲਾ, ਸਟਰੋਮਾ ਲੈਮਿਲੀ। ਅਤੇ ਜਿਹੜਾ ਵਿੱਚ ਬੇਟੇ ਕਲੋਰੋਪਲਾਸ ਦੇ ਵਿੱਚ ਗ੍ਰੀਨ ਕਲਰ ਨਾਲ ਮੈਂ ਦਿਖਾਇਆ ਫਲੂਇਡ ਭਰਿਆ, ਸੈਮੀ ਫਲੂਇਡ ਭਰਿਆ, ਦਿਸ ਇਜ਼ ਕਾਲਡ ਦਾ ਸਟਰੋਮਾ, ਦਿਸ ਇਜ਼ ਕਾਲਡ ਦਾ ਸਟਰੋਮਾ, ਦਿਸ ਇਜ਼ ਦੀ ਸਟਰਕਚਰ ਆਫ ਦਾ ਕਲੋਰੋਪਲਾਸਟ। ਬੇਟੇ ਆਹ ਦੇਖ ਸਕਦੇ ਹੋ ਤੁਸੀਂ, ਆਊਟਰ ਮੈਂਬਰੇਨ, ਇਨਰ ਮੈਂਬਰੇਨ, DNA ਵੀ ਪਿਆ, ਕਿਉਂਕਿ ਇਹਨੂੰ ਇਸੇ ਕਰਕੇ ਇਹਨੂੰ ਆਪਾਂ ਸੈਮੀ ਆਟੋਨੋਮਸ ਔਰਗਨਲੀ ਕਹਿੰਦੇ ਹਾਂ। ਤਾਂ ਬੇਟੇ ਦੋਨੋਂ ਮੈਂਬਰੇਨਸ ਦੇ ਵਿੱਚ ਸਪੇਸ ਹੈ, ਜਿਹਨੂੰ ਆਪਾਂ ਇੰਟਰ ਪਲਾਸਟੀਡੀਅਲ ਸਪੇਸ ਕਿਹਾ। ਫਿਰ ਆ ਜਿਹੜਾ ਬਲੂ ਕਲਰ ਦਾ ਵਿੱਚ ਸੈਮੀ ਫਲੂਇਡ ਭਰਿਆ, ਇਹਨੂੰ ਆਪਾਂ ਸਟਰੋਮਾ ਕਹਿੰਦੇ ਹਾਂ। ਆਹ ਦੇਖੋ ਬੇਟੇ ਜਿਹੜਾ ਇੱਕ ਕੁਆਇਨ ਵਰਗਾ ਸਟਰਕਚਰ ਹੈ, ਇਹਨੂੰ ਥੈਲਾਕੋਇਡ, ਜਦੋਂ ਇਹ ਪੂਰਾ ਗਰੁੱਪ ਹੁੰਦਾ ਉਹਨੂੰ ਕਹਿੰਦੇ ਆਪਾਂ ਗ੍ਰੈਨਮ, ਅਤੇ ਜਦੋਂ ਕਾਫੀ ਸਾਰੇ ਹੋਣ ਆਪਾਂ ਕਹਿੰਦੇ ਹਾਂ ਗ੍ਰੈਨਾ। ਅਤੇ ਜਿਹੜਾ ਇਹਨਾਂ ਨੂੰ ਦੋਨਾਂ ਨੂੰ ਜੋੜਦਾ ਉਹਨੂੰ ਕਹਿੰਦੇ ਆਪਾਂ ਫਰੈਸਟ, ਜਾਂ ਆਪਾਂ ਕਹਿ ਸਕਦੇ ਹਾਂ ਉਹਨੂੰ ਸਟਰੋਮਾ ਲੈਮਿਲਾ। ਤਾਂ ਕੀ ਹੁੰਦਾ ਬੇਟੇ, ਵਾਟ ਹੈਪਨਸ ਇਸ, ਸਭ ਤੋਂ ਪਹਿਲਾਂ ਜਦੋਂ ਜਿਹੜੀ ਸਨਲਾਈਟ ਹੈ, ਜਦੋਂ ਉਹ ਕਲੋਰੋਪਲਾਸ ਦੇ ਉੱਪਰ ਪੈਂਦੀ ਹੈ, ਮਤਲਬ ਲੀਫ ਦੇ ਉੱਪਰ ਪੈਂਦੀ ਹੈ, ਲੀਫ ਦੇ ਵਿੱਚ ਮੀਜ਼ੋਫਿਲ ਸੈਲਸ ਪਏ ਆ, ਅਤੇ ਮੀਜ਼ੋਫਿਲ ਸੈਲਸ ਦੇ ਅੰਦਰ ਆ ਜਿਹੜੇ ਉਹ ਕਲੋਰੋਪਲਾਸ ਪਏ, ਕਲੋਰੋਪਲਾਸ ਦੇ ਅੰਦਰ ਬੇਟੇ ਥੈਲਾਕੋਇਡਸ ਪਏ ਹੈ, ਅਤੇ ਜਾਂ ਆਪਾਂ ਕਹਿ ਸਕਦੇ ਹਾਂ ਗ੍ਰੈਨਾ ਪਏ ਹੈ। ਜਦੋਂ ਬੇਟੇ ਜਿਹੜੀ ਸਨਲਾਈਟ ਹੈ ਉਹ ਗ੍ਰੈਨਮ ਦੇ ਉੱਤੇ ਪੈਂਦੀ ਹੈ, ਗ੍ਰੈਨਾ ਦੇ ਉੱਤੇ ਪੈਂਦੀ ਹੈ, ਤਾਂ ਜਿਹੜਾ ਹੈ ਫੋਟੋਸਿੰਥਸਿਸ ਦਾ ਪ੍ਰੋਸੈਸ ਸ਼ੁਰੂ ਹੁੰਦਾ, ਅਤੇ ਬੇਟੇ ਇਨਰਜੀ ਪੈਦਾ ਹੁੰਦੀ ਹੈ, ਠੀਕ ਹੈ, ਕਿਉਂਕਿ ਇਹਦੇ ਵਿੱਚ ਅੰਦਰ ਪਿਗਮੈਂਟਸ ਪਏ ਹੈ, ਅਤੇ ਉਹ ਐਨਰਜੀ ਬੇਟੇ ਜਿਹੜੀ ਪੈਦਾ ਹੁੰਦੀ ਹੈ, ਦੈਟ ਇਜ਼ ATP ਐਂਡ NADPH। ਜਦੋਂ ਸਨਲਾਈਟ ਗ੍ਰੈਨਮ ਦੇ ਉੱਪਰ ਪੈਂਦੀ ਹੈ ਤਾਂ ਗ੍ਰੈਨਮ ਐਕਸਾਈਟ ਹੋ ਜਾਂਦੇ ਹੈ, ਅਤੇ ਬੇਟੇ ਇਹ ਪ੍ਰੋਡਿਊਸ ਕਰਦੇ ਹੈ ATP ਅਡੀਨੋਸਾਈਨ ਟ੍ਰਾਈ ਫੋਸਫੇਟ ਅਤੇ NADPH। ਤਾਂ ਬੇਟੇ ਇਹਦੇ ਜਿਹੜੇ ਗ੍ਰੈਨਮ ਹੁੰਦੇ ਆ, ਇਹਦੇ ਵਿੱਚ ਅੰਦਰ ਨੰਬਰ ਆਫ ਪਿਗਮੈਂਟਸ ਪਏ ਹੁੰਦੇ ਆ, ਜਿਵੇਂ ਕਲੋਰੋਫਿਲ AB, ਆਪਾਂ ਜ਼ੈਂਥੋਫਿਲਸ, ਇਹ ਸਾਰੇ ਪਏ ਹੁੰਦੇ ਆ, ਅਤੇ ਮਤਲਬ ਜਦੋਂ ਇਹ ਸਾਰੇ ਪਿਗਮੈਂਟਸ ਪਏ ਹੁੰਦੇ ਆ, ਇਹਨਾਂ ਨੂੰ ਕਹਿੰਦੇ ਆ ਫੋਟੋ ਸਿਸਟਮ।
ਕੀ ਕਹਿੰਦੇ ਹੈ ਫੋਟੋਸਿਸਟਮ, ਮਤਲਬ ਜਿਨ੍ਹਾਂ 'ਤੇ ਲਾਈਟ ਪੈਂਦੀ ਉਹ ਇੱਕ ਪਿਗਮੈਂਟ ਨਹੀਂ ਹੁੰਦਾ, ਬਹੁਤ ਸਾਰੇ ਪਿਗਮੈਂਟਸ ਹੁੰਦੇ ਹੈ, ਤਾਂ ਉਹ ਪਿਗਮੈਂਟਸ ਨੂੰ ਕਹਿੰਦੇ ਹੈ ਫੋਟੋਸਿਸਟਮ। ਠੀਕ ਹੈ, ਫੋਟੋਸਿਸਟਮ ਬਾਰੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਨੀ ਹੈ। ਅਤੇ ਬੇਟੇ ਜਿਹੜੀਆਂ ਏ ਟੀ ਪੀ ਹੈ ਅਤੇ ਐੱਨ ਏ ਡੀ ਐੱਚ ਹੈ, ਇਹਨਾਂ ਨੂੰ ਕਹਿੰਦੇ ਹੈ ਅਸਿਮੀਲੇਟਰੀ ਪਾਰਸ। ਅਸਿਮੀਲੇਟਰੀ ਪਾਰਸ ਕਿਉਂਕਿ ਅਸਿਮੀਲੇਸ਼ਨ ਦਾ ਮਤਲਬ ਹੁੰਦਾ ਬਣਾਉਣਾ। ਅਸਿਮੀਲੇਸ਼ਨ ਦਾ ਕੀ ਮਤਲਬ ਹੁੰਦਾ? ਬਣਾਉਣਾ, ਕਾਰਬਨ ਨੂੰ ਜੁਆਇਨ ਕਰਕੇ ਫੂਡ ਬਣਾਉਣਾ। ਮਤਲਬ ਆਪਾਂ ਸੀ ਨੂੰ ਸੀ ਨਾਲ ਐਂ ਆਪਾਂ 6 ਕਾਰਬਨਸ ਨੂੰ ਜੁਆਇਨ ਕਰਨਾ। ਠੀਕ ਹੈ, ਤਾਂ ਕੀ ਬਣ ਜੂਗਾ? ਸੀ 6 ਐਚ 12 ਓ 6। ਤਾਂ ਕਰਕੇ ਇਹਨੂੰ ਕੀ ਕਹਿੰਦੇ ਹੈ? ਅਸਿਮੀਲੇਟਰੀ ਪਾਵਰਸ, ਮਤਲਬ ਇਹ ਕਾਰਬਨਸ ਨੂੰ ਜੁਆਇਨ ਕਰਕੇ ਫੂਡ ਬਣਾਉਣ ਦੇ ਵਿੱਚ ਹੈਲਪ ਕਰਦੇ ਹੈ। ਠੀਕ ਹੈ ਬੇਟੇ, ਫਿਰ ਜਿਹੜਾ ਇਹਨਾਂ ਨੂੰ ਬਣਾਉਣਾ ਏ ਟੀ ਪੀ ਅਤੇ ਐੱਨ ਏ ਡੀ ਪੀ ਐੱਚ ਨੂੰ ਬਣਾਉਣਾ, ਇਸ ਪ੍ਰੋਸੈਸ ਨੂੰ ਕਹਿੰਦੇ ਆ ਫੋਟੋ ਫੋਸਫੋਰੀਲੇਸ਼ਨ। ਫੋਟੋ ਦਾ ਮਤਲਬ ਲਾਈਟ, ਫੋਸਫੋਰੀਲੇਸ਼ਨ ਦਾ ਮਤਲਬ ਜੁਆਇਨ ਫੋਸਫੇਟਸ, ਕਿ ਆਪਾਂ ਫੋਸਫੇਟਸ ਆ, ਟ੍ਰਾਈ ਫੋਸਫੇਟ ਹੈ, ਹੈ ਨਾ, ਫੋਸਫੇਟਸ ਹੀ ਹੈ, ਵੀ ਫੋਸਫੇਟਸ ਨੂੰ ਜੁਆਇਨ ਕਰਨਾ। ਜਦੋਂ ਲਾਈਟ ਪੈਂਦੀ ਹੈ, ਲਾਈਟ ਪੈਣ ਤੋਂ ਬਾਅਦ ਫੋਸਫੇਟਸ ਨੂੰ ਜੁਆਇਨ ਕਰਨਾ, ਏ ਟੀ ਪੀ ਐੱਨ ਏ ਡੀ ਪੀ ਐੱਚ ਬਣਾਉਣਾ, ਇਸ ਕਾਲਡ ਐਸ ਫੋਟੋ ਫੋਸਫੋਰੀਲੇਸ਼ਨ। ਅਤੇ ਏ ਟੀ ਪੀ ਅਤੇ ਐੱਨ ਏ ਡੀ ਐੱਚ ਨੂੰ ਆਪਾਂ ਕਹਿੰਦੇ ਅਸਿਮੀਲੇਟਰੀ ਪਾਰਸ, ਕਿਉਂਕਿ ਡਿਫਰੈਂਟ ਕਾਰਬਨਸ ਨੂੰ ਜੁਆਇਨ ਕਰਕੇ ਆਪਾਂ ਫੂਡ ਬਣਾਉਣਾ। ਤਾਂ ਬੇਟਾ ਜਿਹੜੀ ਏ ਟੀ ਪੀ ਐੱਨ ਏ ਡੀ ਐੱਚ ਬਣੀ, ਜਿਹੜਾ ਫੋਟੋ ਫੋਸਫੋਰੀਲੇਸ਼ਨ ਹੋਇਆ, ਫੋਸਫੇਟਸ ਜੁਆਇਨ ਹੋਏ, ਇਹ ਸਾਰੇ ਤਾਂ ਹੀ ਹੋਏ ਜੇ ਸਨਲਾਈਟ ਆਈ। ਤਾਂ ਦਿਸ ਇਜ਼ ਅ ਲਾਈਟ ਡਿਪੈਂਡੈਂਟ ਪ੍ਰੋਸੈਸ। ਕਿਹੜਾ ਪ੍ਰੋਸੈਸ ਹੈ? ਲਾਈਟ ਡਿਪੈਂਡੈਂਟ ਪ੍ਰੋਸੈਸ। ਤਾਂ ਇਸ ਕਰਕੇ ਬੇਟੇ ਇਹਨੂੰ ਕਹਿੰਦੇ ਆ ਲਾਈਟ ਰਿਐਕਸ਼ਨ। ਵੀ ਓਨਾ ਚਿਰ ਏ ਟੀ ਪੀ ਅਤੇ ਐੱਨ ਏ ਡੀ ਪੀ ਐੱਚ ਨਹੀਂ ਬਣਦੇ, ਓਨਾ ਚਿਰ ਫੋਟੋ ਫੋਸਫੋਰੀਲੇਸ਼ਨ ਨਹੀਂ ਹੋ ਸਕਦੀ ਜਿੰਨਾ ਚਿਰ ਸਨਲਾਈਟ ਹੈ ਜਿਹੜੀ ਉਹ ਥੈਲਾਕੋਇਡ ਗ੍ਰਹਿਣਾਂ 'ਤੇ ਨਹੀਂ ਪੈਂਦੀ। ਠੀਕ ਹੈ, ਆਹ ਤਾਂ ਹੋ ਗਿਆ ਬੇਟੇ ਇੱਕ ਪਾਰਟ। ਹੁਣ ਜਿਹੜਾ ਆਪਾਂ ਅੰਦਰ ਸੈਮੀ ਫਲੂਇਡ ਭਰਿਆ, ਜਿਹਨੂੰ ਆਪਾਂ ਸਟਰੋਮਾ ਕਿਹਾ, ਹੁਣ ਮੈਂ ਉਹਦੇ ਬਾਰੇ ਦੱਸੂੰਗੀ। ਹੁਣ ਦੇਖੋ ਬੇਟੇ, ਆਹ ਥੈਲਾਕੋਇਡ ਸੀ, ਠੀਕ ਹੈ, ਜਾਂ ਤੁਸੀਂ ਕਹਿ ਲਓ ਗ੍ਰਹਿਣਾ, ਗ੍ਰਹਿਣਾ ਮੈਮ। ਇਹਦੇ ਵਿੱਚੋਂ ਏ ਟੀ ਪੀ ਅਤੇ ਐੱਨ ਏ ਡੀ ਪੀ ਐੱਚ ਬਣ ਗਏ, ਫੋਟੋ ਫੋਸਫੋਰੀਲੇਸ਼ਨ ਹੋ ਗਈ, ਅਤੇ ਅਸਿਮੀਲੇਟਰੀ ਪਾਰਸ ਏ ਟੀ ਪੀ ਅਤੇ ਐੱਨ ਏ ਡੀ ਪੀ ਐੱਚ ਬਣ ਗਏ। ਤਾਂ ਸਟਰੋਮਾ ਦੇ ਵਿੱਚ ਕੀ ਹੁੰਦਾ ਬੇਟੇ? ਬਹੁਤ ਸਾਰੇ ਇਨਜ਼ਾਈਮਸ ਪਏ ਹੁੰਦੇ ਆ। ਕੀ ਪਏ ਹੁੰਦੇ ਆ? ਇਨਜ਼ਾਈਮਸ। ਇਹ ਇਨਜ਼ਾਈਮਸ ਦੀ ਹੈਲਪ ਨਾਲ ਅਤੇ ਜਿਹੜੀ ਆ ਐਨਰਜੀ ਰਿਲੀਜ਼ ਹੋਈ ਹੈ ਇਹਦੀ ਹੈਲਪ ਨਾਲ ਸਟਰੋਮਾ ਦੇ ਅੰਦਰ ਗਲੂਕੋਸ ਬਣ ਜਾਂਦਾ, ਸੀ 6 ਐਚ 12 ਓ 6, ਵਿਚ ਇਜ਼ ਅ ਸੋਰਸ ਆਫ ਇਨਰਜੀ, ਜਿਹਦੇ ਤੋਂ ਇਨਰਜੀ ਮਿਲਣੀ ਹੈ। ਹੁਣ ਦੇਖੋ ਬੇਟੇ, ਇਸ ਪ੍ਰੋਸੈਸ ਲਈ ਆਪਾਂ ਨੂੰ ਲਾਈਟ ਦੀ ਜ਼ਰੂਰਤ ਨਹੀਂ ਪਈ। ਸਟਰੋਮਾ ਦੇ ਵਿੱਚ ਜਿਹੜੇ ਇਨਜ਼ਾਈਮਸ ਪਏ ਹੈ ਦੇ ਆਰ ਲਾਈਟ ਇੰਡੀਪੈਂਡੈਂਟ। ਠੀਕ ਹੈ, ਲਾਈਟ ਨਾ ਵੀ ਹੋਊਗੀ ਤਾਂ ਉਹ ਇਨਜ਼ਾਈਮਸ ਕੰਮ ਕਰਦੇ ਹੈ ਅਤੇ ਸਟਰੋਮਾ ਦੇ ਵਿੱਚ ਗਲੂਕੋਸ ਬਣਾ ਦਿੰਦੇ ਹੈ। ਰਾਈਟ, ਸਟਰੋਮਾ ਯੂਸ ਏ ਟੀ ਪੀ ਐੱਨ ਏ ਡੀ ਪੀ ਐੱਚ ਟੂ ਪ੍ਰੋਡਿਊਸ ਸੀ 6 ਐੱਚ 12 ਓ 6। ਠੀਕ ਹੈ, ਇਟ ਇਜ਼ ਲਾਈਟ ਇੰਡੀਪੈਂਡੈਂਟ, ਇਹ ਇਨਜ਼ਾਈਮਸ ਲਾਈਟ ਤੋਂ ਬਿਨਾਂ ਵੀ ਕੰਮ ਕਰ ਸਕਦੇ ਹੈ। ਸੋ ਇਸ ਕੈਨ ਦਿਸ ਕੈਨ ਆਲਸੋ ਬੀ ਕਾਲਡ ਐਜ਼ ਅ ਡਾਰਕ ਰਿਐਕਸ਼ਨ। ਜਿਹੜਾ ਸਟਰੋਮਾ ਦੇ ਵਿੱਚ ਹੋ ਰਿਹਾ ਹੈ ਦੈਟ ਇਜ਼ ਕਾਲਡ ਅ ਡਾਰਕ ਰਿਐਕਸ਼ਨ। ਠੀਕ ਹੈ, ਹੁਣ ਬੇਟੇ ਇੱਥੇ ਆ ਜਾਓ, ਆਪਾਂ ਥੋੜ੍ਹਾ ਡਿਫਰੈਂਸ ਦੇਖ ਲੈਂਦੇ ਹਾਂ। ਆਹ ਆਪਣੇ ਕੋਲ ਕਲੋਰੋਪਲਾਸਟ ਸੀ, ਠੀਕ ਹੈ, ਆਹ ਆਪਣੇ ਕੋਲ ਥੈਲਾਕੋਇਡਸ ਗ੍ਰਹਿਣ ਹੈ, ਸਨਲਾਈਟ ਪਈ, ਏ ਟੀ ਪੀ ਐੱਨ ਏ ਡੀ ਪੀ ਐੱਚ ਬਣ ਗਿਆ, ਠੀਕ ਹੈ, ਇਹਦੀ ਗ੍ਰਹਿਣਾ ਥੈਲਾਕੋਇਡਸ, ਅਤੇ ਇਹ ਯੂਜ਼ ਕਰ ਲਿਆ ਬੇਟੇ ਸਟਰੋਮਾ ਦੇ ਵਿੱਚ, ਇਨਜ਼ਾਈਮਸ ਪਏ ਹੈ, ਲਾਈਟ ਇੰਡੀਪੈਂਡੈਂਟ ਮਤਲਬ ਲਾਈਟ ਦੀ ਜ਼ਰੂਰਤ ਨਹੀਂ, ਅਤੇ ਉਹਨਾਂ ਨੇ ਗਲੂਕੋਸ ਬਣਾਤਾ। ਜਦੋਂ ਗਲੂਕੋਸ ਬਣਦਾ ਬੇਟੇ ਤਾਂ ਜਿਹੜਾ ਏ ਟੀ ਪੀ ਹੈ ਇਹਦੇ ਤੋਂ ਨਿਕਲ ਜਾਂਦਾ ਏ ਡੀ ਪੀ, ਇੱਕ ਫੋਸਫੇਟ ਯੂਜ਼ ਹੋ ਜਾਂਦੀ ਹੈ, ਅਤੇ ਜਿਹੜਾ ਐੱਨ ਏ ਡੀ ਪੀ ਐੱਚ ਹੁੰਦਾ ਇਹਦੇ ਤੋਂ ਰਹਿ ਜਾਂਦਾ ਐੱਨ ਏ ਡੀ ਪੀ। ਠੀਕ ਹੈ, ਇਹ ਫਿਰ ਵਾਪਸ ਫਿਰ ਬੇਟੇ
ਗ੍ਰਹਿਣਾਂ ਕੋਲੇ ਚਲਾ ਜਾਂਦਾ ਤਾਂ ਕਿ ਇਹਨੂੰ ਫਿਰ ਫਿਰ ਫੋਸਫੇਟਸ ਨੂੰ ਜੋੜਿਆ ਜਾ ਸਕੇ ਤੇ ਫੋਟੋਫੋਸਫੋਰੀਲੇਸ਼ਨ ਕੀਤੀ ਜਾ ਸਕੇ। ਆਈ ਇਹ ਪ੍ਰੋਸੈਸ ਚੱਲਦਾ ਰਹਿੰਦਾ, ਇਹਦੇ ਚੋਂ ਏਟੀਪੀ ਨਿਕਲਦੀ ਰਹਿੰਦੀ ਹੈ ਤਾਂ ਜਦੋਂ ਏਡੀਪੀ ਉਹ ਫਿਰ ਵਾਪਸ ਇੱਥੇ ਜਾਂਦੀ ਰਹਿੰਦੀ ਹੈ, ਸਾਈਕਲ ਬਣਿਆ ਰਹਿੰਦਾ ਤੇ ਜਿਹੜਾ ਹੈ ਐਕਸਚੇਂਜ ਹੁੰਦਾ ਰਹਿੰਦਾ। ਜਿਹੜਾ ਇੱਧਰਲਾ ਇੰਨਾ ਪਾਰਟ ਮੈਂ ਦਿਖਾਇਆ ਆਹ ਵਾਲਾ, ਦਿਸ ਇਜ਼ ਲਾਈਟ ਡਿਪੈਂਡੈਂਟ, ਇਹ ਲਾਈਟ ਤੋਂ ਬਿਨਾਂ ਨਹੀਂ ਹੋ ਸਕਦਾ। ਜਦੋਂ ਫੋਟੋ ਸਿਸਟਮਸ ਜਿਹੜੇ ਪਿਗਮੈਂਟਸ ਪਏ ਉਹਨਾਂ 'ਤੇ ਲਾਈਟ ਪਊਗੀ ਫਿਰ ਏ ਟੀ ਪੀ ਅਤੇ ਐੱਨ ਏ ਡੀ ਪੀ ਐੱਚ ਬਣੂਗਾ ਇਨ ਦਾ ਗ੍ਰੈਨਾ ਥੈਲਾ ਕੁਆਇਡਸ। ਅਤੇ ਇਹ ਹੈ ਲਾਈਟ ਡਿਪੈਂਡੈਂਟ। ਅਤੇ ਜਿਹੜਾ ਇੱਧਰਲਾ ਸੀ ਇਹਨੂੰ ਆਪਾਂ ਕਿਹਾ ਡਾਰਕ, ਕਿਉਂਕਿ ਇਹ ਲਾਈਟ ਇੰਡੀਪੈਂਡੈਂਟ ਹੈ, ਇਹਦੇ 'ਚ ਇਨਜ਼ਾਈਮਸ ਪਏ ਆ ਜਿਹੜੇ ਗਲੂਕੋਜ਼ ਬਣਾਉਣ 'ਚ ਹੈਲਪ ਕਰਦੇ ਆ। ਇਹ ਸਾਰਾ ਪ੍ਰੋਸੈਸ ਹੁੰਦਾ ਇਨ ਦਾ ਸਟਰੋਮਾ। ਅਤੇ ਬੇਟੇ ਇੱਕ ਹੋਰ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਹੈ, ਜਦੋਂ ਅਗਰ ਕੋਈ ਚੀਜ਼ ਫੋਟੋਸਿੰਥੈਟਿਕ ਹੈ ਉਹਦਾ ਕੀ ਮਤਲਬ ਹੈ? ਫੋਟੋ ਮਤਲਬ ਲਾਈਟ, ਸਿੰਥੇਸਿਸ ਮਤਲਬ ਕੋਈ ਚੀਜ਼ ਨੂੰ ਬਣਾਉਣਾ, ਟੂ ਮੇਕ ਸਮਥਿੰਗ ਵਿਦ ਦ ਹੈਲਪ ਆਫ ਲਾਈਟ, ਟੂ ਮੇਕ ਫੂਡ ਵਿਦ ਦੀ ਹੈਲਪ ਆਫ ਲਾਈਟ। ਤਾਂ ਲਾਈਟ ਦਾ ਕੀ ਕੰਮ ਹੈ ਬੇਟੇ? ਲਾਈਟ ਦਾ ਕੰਮ ਹੈ, ਜਦੋਂ ਲਾਈਟ ਪੈਂਦੀ ਹੈ ਨਾ ਤਾਂ ਵਾਟਰ ਟੁੱਟਦਾ, ਵਾਟਰ ਟੁੱਟਦਾ, ਬ੍ਰੇਕ ਡਾਊਨ ਆਫ ਵਾਟਰ ਹੁੰਦਾ। ਤਾਂ ਇਹਨੂੰ ਕਹਿੰਦੇ ਆ, ਇਸ ਪ੍ਰੋਸੈਸ ਨੂੰ ਕਹਿੰਦੇ ਆ ਫੋਟੋਲਾਈਸਿਸ। ਫੋਟੋ ਮੀਨਸ ਲਾਈਟ, ਲਾਈਸਿਸ ਮੀਨਸ ਬ੍ਰੇਕ ਡਾਊਨ ਆਫ ਵਾਟਰ। ਠੀਕ ਹੈ, ਪਾਣੀ ਨੂੰ ਤੋੜਨਾ, ਠੀਕ ਹੈ, ਤਾਂ ਪਾਣੀ ਨੂੰ ਤੋੜ ਕੇ ਕੀ ਬਣਦਾ? ਪ੍ਰੋਟੋਨ, ਐੱਚ ਪੋਜ਼ਿਟਿਵ, ਅਤੇ ਇਲੈਕਟ੍ਰੋਨਸ ਰਿਲੀਜ਼ ਹੁੰਦੇ। ਜਿਹੜਾ ਇਹ ਐੱਚ ਪੋਜ਼ਿਟਿਵ ਹੈ ਇਹ ਅੱਗੇ ਆਪਾਂ ਨੂੰ ਹੈਲਪ ਕਰਦਾ, ਠੀਕ ਹੈ। ਤਾਂ ਐੱਚ ਪੋਜ਼ਿਟਿਵ ਹੋਣਾ ਮੇਰੇ ਲਈ ਜ਼ਰੂਰੀ ਹੈ। ਸਨ ਦੀ ਲਾਈਟ ਐਨਰਜੀ ਨੂੰ ਯੂਜ਼ ਕਰਕੇ, ਠੀਕ ਹੈ, ਇੱਕ ਕੈਮੀਕਲ ਦੇ ਰੂਪ ਵਿੱਚ ਸਟੋਰ ਕਰਨਾ ਹੁੰਦਾ। ਸਨ ਦੀ ਲਾਈਟ ਨੂੰ ਯੂਜ਼ ਕੀਤਾ ਅਤੇ ਇੱਕ ਕੈਮੀਕਲ ਦੀ ਫੋਰਮ 'ਚ ਸਟੋਰ ਕਰ ਲਿਆ। ਕੈਮੀਕਲ ਕਿਹੜਾ? ਗਲੂਕੋਜ਼, C6H12O6। ਅਤੇ ਇਹ ਸਾਰਾ ਕੰਮ ਕੌਣ ਕਰ ਸਕਦਾ ਹੈ? ਗ੍ਰੀਨ ਪਲਾਂਟਸ ਹੀ ਕਰ ਸਕਦੇ ਹੈ। ਤਾਂ ਫੋਟੋਲਾਈਸਿਸ ਕਰਾ ਕੇ ਪ੍ਰੋਟੋਨ ਅਤੇ ਇਲੈਕਟ੍ਰੋਨਸ ਮਿਲਣਗੇ, ਠੀਕ ਹੈ। ਇਸ ਐਨਰਜੀ ਨੂੰ ਯੂਜ਼ ਕਰਕੇ ਮੈਂ ਜਿਹੜਾ ਹੈ ਫੋਟੋਫੋਸਫੋਰੀਲੇਸ਼ਨ ਕਰੂੰਗੀ, 6 ਕਾਰਬਨਸ ਨੂੰ ਜੋੜਨਾ ਅਤੇ ਜਿਹੜੀ ਕਾਰਬਨ ਡਾਈਆਕਸਾਈਡ ਹੈ ਉਹਨੂੰ ਵੀ ਯੂਜ਼ ਕਰਨਾ ਅਤੇ ਆਕਸੀਜਨ ਜਿਹੜੀ ਹੈ ਉਹ ਰਿਲੀਜ਼ ਕਰਨੀ ਹੈ। ਤਾਂ ਇਹ ਸਾਰਾ ਪ੍ਰੋਸੈਸ ਹੈ, ਠੀਕ ਹੈ, ਜਿਹੜਾ ਕਿ ਇਹਦੇ ਵਿੱਚ ਹੁੰਦਾ ਹੈ। ਹੁਣ ਮਤਲਬ ਆਪਾਂ ਕਿਹਾ ਵੀ ਜਦੋਂ ਸਨਲਾਈਟ ਪੈਂਦੀ ਹੈ ਤਾਂ ਵਾਟਰ ਟੁੱਟਦਾ, ਅਗਰ ਸਨਲਾਈਟ ਨੂੰ ਜ਼ਿਆਦਾ ਟਰੈਪ ਕਰ ਲਿਆ, ਜ਼ਿਆਦਾ ਅਬਜ਼ੋਰਬ ਕੀਤਾ ਤਾਂ ਓਨਾ ਜ਼ਿਆਦਾ ਪਾਣੀ ਟੁੱਟੂਗਾ, ਓਨਾ ਜ਼ਿਆਦਾ ਐਕਸ਼ਨ ਹੋਊਗਾ, ਠੀਕ ਹੈ। ਅਤੇ ਲਾਈਟ ਨੂੰ ਅਬਜ਼ੋਰਬ ਕੌਣ ਕਰਦਾ? ਪਿਗਮੈਂਟਸ, ਅਤੇ ਪਿਗਮੈਂਟ ਕਿੱਥੇ ਪਏ? ਇਨ ਦਾ ਗ੍ਰੈਨਾ ਥੈਲਾ ਕੁਆਇਡ, ਗ੍ਰੈਨਾ ਥੈਲਾ ਕੁਆਇਡ ਦੇ ਅੰਦਰ ਕਲੋਰੋਪਲਾਸਟ ਪਏ ਅਤੇ ਇਹਨਾਂ ਦੇ ਅੰਦਰ ਪਿਗਮੈਂਟ ਪਏ। ਰਾਤ ਨੂੰ ਗ੍ਰੈਨਾ ਥੈਲਾਕੋਇਡ ਕੋਈ ਵੀ ਕੰਮ ਨਹੀਂ ਕਰ ਸਕਦੇ ਕਿਉਂਕਿ ਇਹ ਲਾਈਟ ਡਿਪੈਂਡੈਂਟ ਹੈ, ਸਨਲਾਈਟ ਪਊਗੀ ਫਿਰ ਹੀ ਏ ਟੀ ਪੀ ਐੱਨ ਏ ਡੀ ਪੀ ਐੱਚ ਬਣੂਗਾ। ਇਸ ਕਰਕੇ ਇਸ ਨੂੰ ਕਹਿੰਦੇ ਆ ਲਾਈਟ ਰਿਐਕਸ਼ਨ। ਸਨਲਾਈਟ ਤੋਂ ਏ ਟੀ ਪੀ ਐੱਨ ਏ ਡੀ ਪੀ ਐੱਚ ਬਣ ਗਿਆ। ਹੁਣ ਚਾਹੇ ਹਨੇਰੀ ਆਵੇ, ਚਾਹੇ ਬਿਜਲੀ ਡਿੱਗੇ, ਚਾਹੇ ਮੀਂਹ ਆਵੇ, ਤਾਂ ਪਲਾਂਟ ਨੂੰ ਕੋਈ ਫਰਕ ਨਹੀਂ ਪੈਂਦਾ, ਲਾਈਟ ਹੋਵੇ ਨਾ ਹੋਵੇ। ਸਟਰੋਮਾ ਦੇ ਅੰਦਰ ਹੁਣ ਉਹ ਗਲੂਕੋਜ਼ ਬਣਾ ਸਕਦਾ। ਲਾਈਟ ਇੰਡੀਪੈਂਡੈਂਟ ਪ੍ਰੋਸੈਸ, ਡਾਰਕ ਰਿਐਕਸ਼ਨ। ਜਿਹੜਾ ਇੱਧਰਲਾ ਸੀਗਾ ਇਹ ਸਿਰਫ ਲਾਈਟ ਦੀ ਪ੍ਰੈਜੈਂਸ ਹੋ ਸਕਦਾ, ਜਿਹੜੀ ਏ ਟੀ ਪੀ ਐੱਨ ਏ ਡੀ ਪੀ ਐੱਚ ਬਣਾਉਣਾ, ਵਾਟਰ ਨੂੰ ਤੋੜਨਾ, ਫੋਟੋਲਾਈਸਿਸ ਕਰਨੀ, ਫੋਟੋਫੋਸਫੋਰੀਲੇਸ਼ਨ ਕਰਨੀ, ਪਰ ਜਿਹੜਾ ਗਲੂਕੋਜ਼ ਬਣਾਉਣਾ ਐਨਜ਼ਾਈਮਸ ਦੀ ਹੈਲਪ ਨਾਲ ਸਟਰੋਮਾ ਦੇ ਵਿੱਚ, ਇਹਦੇ ਲਈ ਲਾਈਟ ਦੀ ਜ਼ਰੂਰਤ ਨਹੀਂ। So in the next video, I will explain about the different photosystems and light reaction and the dark reaction in detail.